ਬਟੁਰਨਾ ਕਾ ਦੱਸ ਕਿੱਥੋਂ ਲੱਗਾ ਕੀ ਇਹ ਚਲੰਦਿਆ ਕੀ ਹੋਇਆ ਵਾ ਆ ਜਾਂਦਾ ਪਤਾ ਆ ਜਾਂਦਾ ਤੁਹਾਡਾ ਭਾਈ ਇਹ ਚਲੰਦਿਆ ਕੀ ਹੋਇਆ ਪਤਾ ਨਹੀਂ ਗਾ ਧਾਨ ਹੈ ਵੀਰੇ ਧਾਨ ਲੰਦੇ ਹੋਇਆ ਕਿੱਥੋਂ ਲੈ ਕੇ ਆਇਆ ਚੁੱਪਿਓ ਆ ਯੂਪੀ ਤੋਂ ਆਇਆ ਯੂਪੀ ਤੋਂ ਕਰਾਗੁਰਾ ਭਾਈ ਉਹਨਾਂ ਨੂੰ ਪਤਾ ਯਾਰ ਜਨਨ ਲੈ ਕੇ ਉਹਨਾਂ ਦਾ ਆਪਣਾ ਮਾਲ ਹੈ ਉਹਨਾਂ ਦੀ ਆਪਣੀ ਜ਼ਮੀਨ ਹੈ ਯੂਪੀ ਚ ਉਹਨਾਂ ਦਾ ਆਪਣਾ ਫਾਰਮ ਹੈ ਆਓ ਸਾਨੂੰ ਪਤਾ ਕਿਹੜਾ ਫਾਰਮ ਨਾ ਹਾਂਜੀ ਹਾਂਜੀ ਬਸ ਸਾਨੂੰ एवन पंजाबी निडर निरपक्ष नवी सोच मैं थोड़ा दोस्त सोम सहोता तो लैके हाजिर हाँ करंट इशू चलते हैं माछी बाड़ा दोस्तों बहुत अहम खुलासा इस एपीसोड दे विच करन जा रहे हैं कि आढ़तियों वालों यूपी तो सस्ते रेट ते लिया के झोना पंजाब दे विच महंगे रेटा दे उपर वेचिया जा रहा सी और पुलिस ने इस स्कैंडल का पर्दाफाश कर दिता है किमें जड़े लोग पुलिस से अड़के और कितों कितों इन्हों मतलब जी शह सी मिलती सी और किस तरह बैरीयर नू पार करके पंजाब दे विच एंटर हुंदे सन पूरी जानकारी देने वास्ते मेरे नाल गुरदीप सिंह टक्कर जी जुड़ चुके ने उन्हां तो अपडेट लेंदे आ टक्कर साहब की अपडेट है इस वड्डी खबर नू लैके सोम जी इस तरह वा भी यूपी अते उत्तराखंड दे विच समर्थन मुल है नहीं उत्थे झोना 1000 रुपए प्रति क्विंटल मिलदा वा बिकदा जा वा ਜਾਲੀ ਬਣਾ ਦਿੱਤੀਆਂ ਗਈਆਂ सूचना के मुताबिक जी 70 तो 100 दे ट्रक हुण तक आ चुके हैं जिन्हां दी कीमत झोने दी कीमत करोड़ां रुपये बनती है रातों रात कुछ ही दिनों आड़ती लखां रुपए कमा के सरकार नूं चूना लगा के जी चेकिंग हुंदी होएगी होर भी बहुत सारी चेकिंग हुंदी होएगी ये किस तरह ये बैरियर नूं क्रॉस करदे रहे मैं दसना चाहांगा सोम जी भी देखो उत्तराखंड दे यूपी तों लैके ਲਾਹ ਦੇ ਵਿੱਚ ਕਿੰਨੇ ਹੀ ਬੈਰੀਅਰ ਪੈਂਦੇ ਖਾਸ ਕਰਕੇ ਜਦੋਂ ਪੰਜਾਬ 'ਚ ਗੱਡੀਆਂ ਦਾਖਲ ਹੁੰਦੀਆਂ ਨੇ ਉੱਥੇ ਸ਼ੰਭੂ ਬੈਰੀਅਰ ਦਾ ਜਾਂ ਕਿਤੇ ਵੀ ਹੋਰ ਚੈੱਕ ਪੋਸਟ ਆ ਉੱਥੇ ਹਰੇਕ ਟਰੱਕ ਨੂੰ ਆਪਣੇ ਦਸਤਾਵੇਜ਼ ਦਿਖਾਉਣੇ ਪੈਂਦੇ ਆ ਵੀ ਮੈਂ ਇਹ ਸਮਾਨ ਲੈ ਕੇ ਪੰਜਾਬ 'ਚ ਦਾਖਲ ਹੋ ਰਿਹਾ ਵਾਂ ਜੀ ਤੇ ਉੱਥੇ ਭ੍ਰਿਸ਼ਟਾਚਾਰ ਦਾ ਦੇਖੋ ਕਿਸ ਤਰ੍ਹਾਂ ਬੋਲਬਾਲਾ ਹੋ ਰਿਹਾ ਵਾ ਵੀ ਸੁਣਨ 'ਚ ਆਇਆ ਵੀ 10,000 ਰੁਪਏ ਪ੍ਰਤੀ ਗੱਡੀ ਉੱਥੇ ਦੇ ਕੇ ਚੈੱਕ ਪੋਸਟ ਤੋਂ ਬਿਨਾਂ ਕੋਈ ਕਾਗਜ਼ਾਤ ਕਾਗਜ਼ ਦਸਤਾਵੇਜ਼ ਦਿਖਾਏ ਗੱਡੀ ਪੰਜਾਬ 'ਚ ਦਾਖਲ ਹੋ ਜਾਂਦੀ ਆ ਤੇ ਦੇਖੋ ਕਿੰਨਾ ਹੋਰ ਰਿਹਾ ਵੀ ਤਸਕਰੀ ਹੁੰਦੀ ਹੋਊਗੀ ਹਿਸਾਬ ਨਾਲ ਤਾਂ ਬਿਲਕੁਲ ਇਹ ਪੰਜਾਬ ਦਾ ਜਿਹੜਾ ਬਾਹਰਲੇ ਸੂਬੇ ਨਾਲ ਝੋਨਾ ਪੰਜਾਬ ਸਸਤਾ ਵੀ ਕਹਿੰਦਾ ਮੁੱਖ ਕਾਰਨ ਇਹ ਹੈ ਵੀ ਚੈੱਕ ਪੋਸਟਾਂ ਦੇ ਉੱਤੇ ਭ੍ਰਿਸ਼ਟਾਚਾਰ ਆ ਜੇਕਰ ਚੈੱਕ ਪੋਸਟਾਂ ਇਹ ਸਖਤ ਕਾਰਵਾਈ ਕਰਨ ਉੱਥੇ ਕੋਈ ਸਖਤ ਕਾਨੂੰਨ ਬਣਾਏ ਜਾਣ ਇਮਾਨਦਾਰ ਅਫਸਰ ਬਿਠਾਏ ਜਾਣ ਤਾਂ ਇਹ ਪੰਜਾਬ ਵਿੱਚ ਝੋਨਾ ਦਾਖਲ ਹੋ ਹੀ ਸਕਦਾ ਕਿਉਂਕਿ ਸਰਕਾਰ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਲਾ ਰਹੇ ਨੇ ਸਾਰੇ ਕੁਝ ਹੁਣ ਜਿਨ੍ਹਾਂ ਲੋਕਾਂ ਦੇ ਖਿਲਾਫ ਪਕੜੇ ਹੋਏ ਬੰਦਿਆਂ ਨੇ ਕੁਝ ਖੁਲਾਸੇ ਕੀਤੇ ਨੇ ਕੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਪੁਲਿਸ ਉਹਨਾਂ ਕੋ ਕੋਈ ਪੁੱਛਗਿੱਛ ਕਰ ਰਹੀ ਹੈ ਦੇਖੋ ਜੀ ਫਿਲਹਾਲ ਮਾਛੀਵਾੜਾ ਪੁਲਿਸ ਨੇ ਇੱਕ ਡਰਾਈਵਰ ਤੇ ਇੱਕ ਤਕਰੀਬਨ 25 ਤੋਂ 30 ਟਨ ਝੋਨਾ ਲੱਦਿਆ ਹੋਇਆ ਸੀਗਾ ਟਰੱਕ ਇੱਕ ਟਰੱਕ ਕਾਬੂ ਕੀਤਾ ਵਾ ਉਹ ਡਰਾਈਵਰ ਨੇ ਦੱਸਿਆ ਕਿ ਉੱਤਰਾਖੰਡ ਯੂਪੀ ਤੋਂ ਝੋਨਾ ਲੈ ਕੇ ਇੱਥੇ ਆਇਆ ਸੀ ਕਾਰਤੀ ਕੋਲ ਤੇ ਉਹ ਸਾਰਦੇ ਕੋਲ ਲਾਣਾ ਸੀਗਾ ਉਹਨੇ ਤੇ ਪਰ ਉਹ ਰਸਤੇ ਵਿੱਚ ਪੁਲਿਸ ਦੇ ਕੋਲ ਹੀ ਮਾਛੀਵਾੜਾ ਐਂਟਰ ਹੁੰਦੇ ਹੀ ਪੁਲਿਸ ਦੇ ਕੋਲ ਗ੍ਰਿਫਤਾਰ ਹੋ ਗਿਆ ਫਿਲਹਾਲ ਮਾਛੀਵਾੜਾ ਪੁਲਿਸ ਨੇ ਉਹ ਸਾਰਦੇ ਤੇ ਜਿਹੜੇ 5 ਹੋਰ ਆੜਤੀ ਨੇ ਜੋ ਇਹ ਕਾਰੋਬਾਰ ਕਰਦੇ ਸੀਗੇ ਉਹਨਾਂ ਦੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਆ बहुत बहुत मेहरबानी टक्कर साहब तुसी जानकारी दी है दोस्तों एक बार फिर दस दें कि मतलब किड्डा वड्डा स्कैंडल है जिसका पुलिस ने पर्दाफाश किया है कि आड़तियों वालों यूपी तो सस्ते रेट के उपर झोना लिया के पंजाब दियां मंडियां दे विच महंगे रेट से वेचन का जिहड़ा गोरख धंधा चल रहा सी पुलिस ने उसका पर्दाफाश कर दिता है दो लोग जो भी गिरफ्तार हुए ने उन्हां दे कोलों हुण पुछगिछ होएगी और दस्या जा रहा है कि यह पहला ही ट्रक नहीं है इस तो पहला भी मतलब काफ़ी जड़ा ये सारा कुछ हुंदा जा रहा है सवाल इत्थे भी है कि बैरीयर जदों पार करदे आ ते उत्थे सब कुछ दिखाया जाता है कि बैरीयर ते बैठे लोग जिहड़े ने उह चंद सिक्कियां दी खातर अपनी जमीर बेच के इन्हां नूं हरी झंडी दे दिंदे ने अपने आप विच बहुत वड्डे सवाल ने ਇਸ ਸੰਬੰਧ ਵਿੱਚ ਕੀ ਗੱਲਬਾਤ ਹੋਈ ਹੈ ਆਓ ਸੁਣਦੇ ਹਾਂ ਲੱਗਿਆ ਮਾਲ ਯਾਰ ਦੱਸ ਦੇ ਨਿਆ ਹੋਣਾ ਕਰ
यूपी तो किन्ना किराया किया गड्डी आई सी यूपी तो यूपी तो गड्डी जाके मसपिंदर सिंह जिहड़ा ड्राइवर लेके आया सी उन्हां दा वो ड्राइवर नूं असीं जिहड़ा हैगा मौके ते गिरफ्तार कर लिया ते बाकियां दी असीं अजे पड़ताल कर रहे हैं। सत्त बंदियां दे खिलाफ मुकदमा दर्ज कीता है। 450 ਧਾਰਾ ਤੇ ਪਰਚਾ ਕੀਤਾ ਜੀ 420 ਦੀ। ਅੱਛਾ ਕਿੰਨੇ ਆੜਤੀ ਦੀ ਹੈ? ਕਿੰਨੇ ਆੜਤੀ ਕਿੰਨੇ ਸ਼ੈਲਰ ਵਾਲੇ? ਇੱਕ ਸ਼ੈਲਰ ਵਾਲਾ 6 ਆੜਤੀ ਨੇ ਇੱਕ ਡਰਾਈਵਰ। पूरी रिपोर्ट मुकम्मल रिपोर्ट जेड़ी के गड्डी दे संबंध च जां कोई रिकॉर्डिंग है मतलब जिवें जिन्ना भी माल है उहदे संबंध विच मंग कीती है भी सानू वो पेपर भेजे जाए। मैडम जिहड़ा जिवें कि हुण सीजन चलदा पिया की उहनां दी कारवाई तुसीं कोई उहनां विरुद्ध कारवाई कीती है इस टाइम ते? नहीं कारवाई असीं उहनां नूं नोटिस करता हुण लाइसेंस कैंसल करन जा रहे हां। बाहरली स्टेट तो कहते एंटर नहीं होंगे ने पर जे कुछ एंटर हो गई ने तो उन्होंने विरुद्ध कारवाई आरंभी जा रही है। यही साडे ਧਿਆਨ ਚ ਇੱਕ ਮਸਲਾ ਹੈ। ਆੜਤੀਆਂ ਦੇ ਵਿਰੁੱਧ ਵੀ ਜਿਹੜੇ ਸੈਲਰ ਮਾਲਕ ਨੇ ਉਹਨਾਂ ਦੇ ਵਿਰੁੱਧ ਵੀ ਹੋਏਗੀ। ਜਿਹੜਾ ਕੋਈ ਸੈਲਰ ਹੈ ਉਹਦੇ ਵਿਰੁੱਧ ਵੀ ਕਾਰਵਾਈ ਹੋਏਗੀ। ਇਸੀ ਹੁਣ ਤੱਕ ਦੀ ਅਪਡੇਟ। ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ ਏਵਨ ਪੰਜਾਬੀ ਟੀਵੀ ਦੇ ਨਾਲ। ਮੈਂ ਆਪਣੇ ਇਹ ਮੋਢਿਆਂ ਤੇ ਗੋਡਿਆਂ ਤੋਂ ਬਹੁਤ ਦੁਖੀ ਸੀ। ਮੇਰੇ ਲਈ ਤਾਂ ਤੁਰਨਾ ਫਿਰਨਾ ਵੀ ਇੰਨਾ ਔਖਾ ਹੋਇਆ ਸੀ ਮੈਂ ਦੱਸ ਵੀ ਨਹੀਂ ਸਕਦਾ। ਪਰ ਜਦ ਤੋਂ ਮੈਨੂੰ ਫਿਰ ਰਿਲੀਫ ਮਿਲਿਆ 2.5-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ ਮੋਢੇ ਵੀ ਓਕੇ। ਜੇ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤਾਂ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ। ਸਿਰਫ 2.5-3 ਮਹੀਨੇ ਇਹ 125 ਬਿਮਾਰੀਆਂ ਤੱਕ ਦੇ ਇਲਾਜ ਕਰ ਸਕਦਾ ਹੈ। ਫੀ ਰਿਲੀਫ ਹਮੇਸ਼ਾ ਯਾਦ ਰੱਖੋ। ਬਸ ਕੁਛ ਦਿਨਾਂ ਤੋਂ ਮੈਨੂੰ ਬਾਲਾਂ ਦੀ ਬੜੀ ਸਮੱਸਿਆ ਸੀ। ਮੇਰੇ ਬਾਲ ਝੜਨੇ ਸ਼ੁਰੂ ਹੋ ਗਏ ਸੀ। ਮੈਨੂੰ ਮੇਰੇ ਦੋਸਤ ਨੇ ਓਇਲ ਫੀ ਰਿਲੀਫ ਵਾਲੇ ਦੱਸਿਆ। ਮੈਂ ਇਹ ਤੇਲ 3-1 ਮਹੀਨੇ ਲਾਉਣਾ ਆਪਣੇ ਸਿਰ 'ਤੇ ਅਪਲਾਈ ਕੀਤਾ। ਇਹ ਬਿਲਕੁਲ ਆਯੁਰਵੈਦਿਕ ਤੇਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਅਤੇ ਮੇਰੇ ਬਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ ਉਹ ਦੁਬਾਰਾ ਆਉਣ ਲੱਗ ਗਏ ਅਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ। ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਹ ਤੇਲ ਲਾਉਣਾ ਨਾ ਭੁੱਲੋ। ਕਿਤਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ, ਕਿਤੇ ਸੋਸਾਇਟੀ 'ਚ ਬੈਠੇ ਹਾਂ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਵੇ, ਪਰ ਥੈਂਕਸ ਟੂ ਫ੍ਰੀ ਲੀਫ ਜਿਹਨੇ ਮੇਰਾ ਇਹ ਕੋਨਫੀਡੈਂਸ ਬਿਲਡ ਕੀਤਾ, ਜਿਹਦੇ ਲਗਾਉਣ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੋਨਫੀਡੈਂਟ ਹਾਂ ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ। ਅਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਅਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ। ਇਹ ਯੂਜ਼ ਕਰੋ ਅਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ।